जो कंप्यूटर है, कंप्यूटर के दो मेन पार्ट है, हार्डवेयर एंड सॉफ्टवेयर। ठीक है, इन्ना अपन पता है। कंप्यूटर के दो मेन पार्ट है, हार्डवेयर भी है, सॉफ्टवेयर भी है। हार्डवेयर च जिवें कीबोर्ड माउस वगैरह है, प्रिंटर वगैरह है, CPU, ये सारे की है, अपना मोनीटर है, ये सारे की है हार्डवेयर है। सॉफ्टवेयर जिहड़े उहदे च प्रोग्राम चलते हैं। जिहड़े सॉफ्टवेयर है वो फर्दर क्लासीफाई करते हैं आपां एप्लीकेशन सॉफ्टवेयर ते सिस्टम सॉफ्टवेयर। एप्लीकेशन सॉफ्टवेयर ते सिस्टम सॉफ्टवेयर। एप्लीकेशन सॉफ्टवेयर वो है जो किसी स्पैशल परपज़ ਲਈ बने ਹੁੰਦੇ ਆ। ਜਿਵੇਂ ਪੇਂਟ ਹੈ, ਉਹਦਾ ਵਰਕ ਕੀ ਹੈ, ਆਪਾਂ ਪੇਂਟ ਕਰਨ ਦਾ ਕੰਮ ਆਉਂਦਾ ਹੈ। MS ਵਰਡ ਦੇ ਵਿੱਚ ਅਸੀਂ ਟਾਈਪਿੰਗ ਕਰਦੇ ਹਾਂ, ਬਾਇਓਡਾਟਾ ਕ੍ਰੀਏਟ ਕਰਨਾ ਹੈ। ਐਕਸਲ ਜੋ ਹੈ ਕੈਲਕੂਲੇਸ਼ਨ ਦੇ ਲਈ ਹੈ। ਆਪਾਂ ਮॉल ਵਗੈਰਾ 'ਚ ਬਿਲਿੰਗ ਦੇਖਦੇ ਹਾਂ, ਬਿਲਿੰਗ ਸੌਫਟਵੇਅਰ ਹੈ, ਉਹ ਬਿੱਲ ਵਗੈਰਾ ਕ੍ਰੀਏਟ ਕਰਨ ਲਈ ਹੁੰਦੇ। ਇਹ ਸਾਰੇ ਕੀ ਐਪਲੀਕੇਸ਼ਨ ਸੌਫਟਵੇਅਰ ਹੈ। ਸਿਸਟਮ ਸੌਫਟਵੇਅਰ ਹੁੰਦੇ ਆ ਜੋ ਕੰਪਿਊਟਰ ਨੂੰ ਰਨ ਕਰਨ 'ਚ ਹੈਲਪ ਕਰਦੇ ਆ, ਜੋ ਹਾਰਡਵੇਅਰ ਨੂੰ ਚਲਾਉਂਦੇ ਆ, ਆਪਾਂ ਐਵੇਂ ਕਹਿੰਦੇ ਆ। ਜਿਨ੍ਹਾਂ ਵਿੱਚ ਸਭ ਤੋਂ ਇੰਪੋਰਟੈਂਟ ਆਪਾਂ ਕਹਿੰਦੇ ਵਿੰਡੋਜ਼। ਤੁਸੀਂ ਸੁਣਿਆ ਹੋਣਾ ਕੰਪਿਊਟਰ ਲੈਪਟਾਪ ਦੇ ਵਿੱਚ ਆਪਣੀ ਵਿੰਡੋਜ਼ ਹੁੰਦੀ ਹੈ, ਜਾਂ ਮੈਕ ਹੈ, ਜਾਂ ਲਿਨਿਕਸ ਹੈ। ਉਹ ਕੀ ਹੈ, ਆਪਣਾ ਆਪਰੇਟਿੰਗ ਸਿਸਟਮ। ਇਹ ਕੀ ਹੈ, ਸਿਸਟਮ ਸੌਫਟਵੇਅਰ ਜੋ ਕੰਪਿਊਟਰ ਨੂੰ ਚਲਾਉਂਦਾ ਹੈ ਜਾਂ ਹਾਰਡਵੇਅਰ ਨੂੰ ਜਿਹੜਾ ਰਨ ਕਰਦਾ ਹੈ। ਜਾਂ ਅਸੀਂ ਕੀਬੋਰਡ ਮਾਊਸ ਜਾਂ ਆਪਾਂ ਕਹੀਏ ਪ੍ਰਿੰਟਰ ਅਟੈਚ ਕੀਤਾ ਸਾਡੇ ਕੰਪਿਊਟਰ ਦੇ ਨਾਲ, ਉਹ ਆਪਣੇ ਆਪ ਨਹੀਂ ਚੱਲੂਗਾ, ਸਾਨੂੰ ਉਹਦਾ ਡਰਾਈਵਰ ਇੰਸਟਾਲ ਕਰਨਾ ਪਊਗਾ। ਉਹ ਡਰਾਈਵਰ ਵੀ ਕੀ ਹੈ, ਆਪਣਾ ਸਿਸਟਮ ਸੌਫਟਵੇਅਰ ਹੈ। ਹੁਣ ਸਭ ਤੋਂ ਨੀਚੇ ਜੋ ਲੇਅਰ ਹੈ ਉਹ ਹੁੰਦੀ ਹੈ ਹਾਰਡਵੇਅਰ ਦੀ ਲੇਅਰ। ਮਤਲਬ ਹਾਰਡਵੇਅਰ ਜਿਹੜਾ ਹਾਰਡਵੇਅਰ ਨੂੰ ਕੰਟਰੋਲ ਕਰਦਾ ਹੈ ਸਿਸਟਮ ਸੌਫਟਵੇਅਰ। ਸਿਸਟਮ ਸੌਫਟਵੇਅਰ ਨੂੰ ਕੰਟਰੋਲ ਕਰਦਾ ਹੈ ਐਪਲੀਕੇਸ਼ਨ ਸੌਫਟਵੇਅਰ। ਐਪਲੀਕੇਸ਼ਨ ਸੌਫਟਵੇਅਰ ਨੂੰ ਯੂਜ਼ਰ ਯਾਨੀ ਕਿ ਅਸੀਂ ਚਲਾਉਂਦੇ ਹਾਂ। ਮੋਸਟਲੀ ਜਿਹੜਾ ਅਸੀਂ ਕੰਮ ਕਰਦੇ ਹਾਂ, ਅਸੀਂ ਕਿਹਦੇ 'ਚ ਕਰਦੇ ਹਾਂ, ਐਪਲੀਕੇਸ਼ਨ ਸੌਫਟਵੇਅਰ 'ਚ। ਐਪਲੀਕੇਸ਼ਨ ਸੌਫਟਵੇਅਰ ਕਿਹਦੀ ਹੈਲਪ ਲੈਂਦਾ, ਸਿਸਟਮ ਸੌਫਟਵੇਅਰ ਦੀ। ਸਿਸਟਮ ਸੌਫਟਵੇਅਰ ਕਿਹਦੀ ਹੈਲਪ ਲੈਂਦਾ, ਹਾਰਡਵੇਅਰ ਦੀ। ਜਿਵੇਂ ਸਪੋਜ਼ ਮੈਂ ਇੱਕ ਪੇਂਟਿੰਗ ਬਣਾਉਣੀ ਹੈ ਤੇ ਉਹਨੂੰ ਸੇਵ ਕਰਨਾ ਹੈ, ਮੈਂ ਕਿਹਦੇ 'ਚ ਬਣਾਉਂਗਾ, ਐਪਲੀਕੇਸ਼ਨ ਸੌਫਟਵੇਅਰ 'ਚ। ਜਿਵੇਂ ਕਿ ਪੇਂਟ ਬਰਸ਼ ਹੋ ਗਿਆ ਜਾਂ ਫੋਟੋਸ਼ੋਪ ਹੋ ਗਿਆ। ਮੈਂ ਫਾਈਲ ਤੇ ਸੇਵ ਤੇ ਕਲਿੱਕ ਕੀਤਾ। ਹੁਣ ਜਿਹੜਾ ਪੇਂਟ ਬਰਸ਼ ਹੈ ਉਹ ਇੰਨਾ ਕੈਪੇਬਲ ਨਹੀਂ ਹੁੰਦਾ ਵੀ ਉਹ ਪ੍ਰੋਗਰਾਮ ਨੂੰ ਸੇਵ ਕਰ ਸਕੇ। ਉਹ ਸਾਡੀ ਕਮਾਂਡ ਕਿਹਦੇ ਤੱਕ ਪਹੁੰਚਾ ਦਿੰਦਾ, ਸਿਸਟਮ ਸੌਫਟਵੇਅਰ ਤੱਕ, ਵੀ ਇਹ ਪਰਸਨ ਹੈ ਆਪਣੀ ਫਾਈਲ ਸੇਵ ਕਰਨਾ ਚਾਹੁੰਦਾ ਹੈ। ਸਿਸਟਮ ਸੌਫਟਵੇਅਰ ਉਹਨੂੰ ਕੀ ਕਰਦਾ, ਸਾਡੀ ਫਾਈਲ ਨੂੰ ਸੇਵ ਕਰਦਾ। ਠੀਕ ਹੈ। ਜੇ ਆਪਾਂ ਸਿਸਟਮ ਸੌਫਟਵੇਅਰ ਦੀ ਐਗਜ਼ਾਮਪਲ ਆਪਾਂ ਹੋਰ ਲੈਣੀ ਹੋਵੇ ਆਪਰੇਟਿੰਗ ਸਿਸਟਮ ਦੀ, ਤਾਂ ਜਿਹੜੇ ਸਾਡੇ ਮੋਬਾਈਲ ਦੇ ਵਿੱਚ ਐਂਡਰੋਇਡ ਹੈ, ਇਹ ਵੀ ਕੀ ਹੈ, ਸਿਸਟਮ ਸੌਫਟਵੇਅਰ ਹੀ ਹੈ। ਕਿਉਂਕਿ ਇਹ ਵੀ ਕੀ ਹੈ, ਇੱਕ ਆਪਰੇਟਿੰਗ ਸਿਸਟਮ ਹੈ ਜਿਹੜਾ ਕੀ ਹੈ, ਹਾਰਡਵੇਅਰ ਨੂੰ ਜਾਂ ਮੋਬਾਈਲ ਨੂੰ ਚਲਾਉਂਦਾ ਆ। ਐਂਡਰੋਇਡ ਕੀ ਹੋ ਗਿਆ, ਸਿਸਟਮ ਸੌਫਟਵੇਅਰ। ਉਹਦੇ ਉੱਤੇ ਅਸੀਂ WhatsApp ਕਰਤਾ ਹੈ। WhatsApp ਕੀ ਹੋ ਗਿਆ, ਐਪਲੀਕੇਸ਼ਨ ਸੌਫਟਵੇਅਰ। ਅਸੀਂ WhatsApp ਚਲਾਉਂਦੇ ਹਾਂ ਯਾਨੀ ਕਿ ਐਪਲੀਕੇਸ਼ਨ ਸੌਫਟਵੇਅਰ। ਐਪਲੀਕੇਸ਼ਨ ਸੌਫਟਵੇਅਰ ਕਿਹਦੇ ਤੇ ਚੱਲਦਾ, ਐਂਡਰੋਇਡ ਤੇ। ਐਂਡਰੋਇਡ ਅੱਗੇ ਕਿਹਦੇ ਤੇ ਚੱਲਦਾ, ਹਾਰਡਵੇਅਰ ਤੇ ਯਾਨੀ ਕਿ ਮੋਬਾਈਲ ਤੇ। ਠੀਕ ਹੈ ਨਾ, ਇਹ ਹੈ। ਹੁਣ ਜਿਹੜਾ ਇਹ ਐਪਲੀਕੇਸ਼ਨ ਸੌਫਟਵੇਅਰ ਹੈ, ਐਪਲੀਕੇਸ਼ਨ ਸੌਫਟਵੇਅਰ ਹੋਇਆ, ਜਾਂ ਜਿਹੜਾ ਆਪਣਾ ਸਿਸਟਮ ਸੌਫਟਵੇਅਰ ਹੈ, ਚਾਹੇ ਐਪਲੀਕੇਸ਼ਨ ਸੌਫਟਵੇਅਰ ਹੈ ਚਾਹੇ ਸਿਸਟਮ ਸੌਫਟਵੇਅਰ ਹੈ, ਇਹ ਬਣਦੇ ਕਿਸ ਦੇ ਵਿੱਚ ਹੈ, ਇਹ ਬਣਦੇ ਹੈ ਕੰਪਿਊਟਰ ਪ੍ਰੋਗਰਾਮਿੰਗ ਲੈਂਗੁਏਜਸ ਦੇ ਵਿੱਚ। ਚਾਹੇ ਐਪਲੀਕੇਸ਼ਨ ਸੌਫਟਵੇਅਰ ਹੈ ਚਾਹੇ ਸਿਸਟਮ ਸੌਫਟਵੇਅਰ ਹੈ, ਕਿਹਦੇ 'ਚ ਬਣਾਏ ਜਾਂਦੇ ਹੈ, ਕੰਪਿਊਟਰ ਪ੍ਰੋਗਰਾਮਿੰਗ ਲੈਂਗੁਏਜ ਯਾਨੀ ਕਿ ਪ੍ਰੋਗਰਾਮਿੰਗ ਲੈਂਗੁਏਜਸ ਦੇ ਵਿੱਚ। ਜੋ ਤੁਹਾਡੇ ਸਿਲੇਬਸ ਦਾ ਜਿਹੜਾ ਆਪਣਾ ਟੌਪਿਕ ਵੀ ਹੈ, ਜਿਹੜਾ ਆਪਣਾ ਸਬਜੈਕਟ ਹੈ, ਪ੍ਰੋਗਰਾਮਿੰਗ ਲੈਂਗੁਏਜ, ਕੰਪਿਊਟਰ ਪ੍ਰੋਗਰਾਮਿੰਗ ਲੈਂਗੁਏਜ। ਹੁਣ ਕੰਪਿਊਟਰ ਪ੍ਰੋਗਰਾਮਿੰਗ ਲੈਂਗੁਏਜ ਮੇਨਲੀ ਦੋ ਤਰ੍ਹਾਂ ਦੀ ਹੈ, ਹਾਈ ਲੈਵਲ ਲੈਂਗੁਏਜ ਤੇ ਲੋ ਲੈਵਲ ਲੈਂਗੁਏਜ। ਕਲੀਅਰ ਹੈ। ਪ੍ਰੋਗਰਾਮਿੰਗ ਲੈਂਗੁਏਜ ਦੋ ਤਰ੍ਹਾਂ ਦੀ ਹੁੰਦੀ ਹੈ, ਹਾਈ ਲੈਵਲ ਤੇ ਲੋ ਲੈਵਲ। ਜਿਹੜੀ ਹਾਈ ਲੈਵਲ ਹੈ ਇਹ ਕੁਝ ਹੁੰਦੀ ਹੈ ਇੰਗਲਿਸ਼ ਵਰਗੀ, ਤੇ ਜਿਹੜੀ ਲੋ ਲੈਵਲ ਹੈ ਇਹ ਹੁੰਦੀ ਹੈ 0-1 ਵਾਲੀ। ਲੋ ਲੈਵਲ ਲੈਂਗੁਏਜ ਕਿਹੜੀ ਹੁੰਦੀ ਹੈ, 0-1 ਵਾਲੀ। ਹਾਈ ਲੈਵਲ ਲੈਂਗੁਏਜ ਕੀ ਹੁੰਦੀ ਹੈ, ਕੁਝ ਜਿਹੜੀ ਇੰਗਲਿਸ਼ ਵਰਗੀ ਹੁੰਦੀ ਹੈ। ਜਿਹੜਾ ਹਿਊਮਨ ਬੀਇੰਗਸ ਹੈ, ਅਸੀਂ ਹੈ, ਸਾਨੂੰ ਕਿਹੜੀ ਸਮਝ ਆਉਂਦੀ ਹੈ, ਹਾਈ ਲੈਵਲ ਲੈਂਗੁਏਜ। ਕੰਪਿਊਟਰ ਨੂੰ ਕਿਹੜੀ ਸਮਝ ਆਉਂਦੀ ਹੈ, ਲੋ ਲੈਵਲ ਲੈਂਗੁਏਜ। ਜਿਹੜਾ ਕੰਪਿਊਟਰ ਹੈ ਉਹ ਲੋ ਲੈਵਲ ਲੈਂਗੁਏਜ ਸਮਝ ਸਕਦਾ ਹੈ, ਜਿਹੜੇ ਅਸੀਂ ਹੈ ਅਸੀਂ ਕਿਹੜੀ ਸਮਝ ਸਕਦੇ ਹਾਂ, ਹਾਈ ਲੈਵਲ ਲੈਂਗੁਏਜ।
ਕਲੀਅਰ ਹੈ ਇੰਨਾ ਪੁਆਇੰਟ ਪਹਿਲਾਂ। ਪ੍ਰੋਗਰਾਮਿੰਗ ਲੈਂਗੁਏਜ ਦੋ ਤਰ੍ਹਾਂ ਦੀ ਹੈ, ਹਾਈ ਲੈਵਲ ਤੇ ਲੋ ਲੈਵਲ। ਕੰਪਿਊਟਰ ਕਿਹੜੀ ਸਮਝ ਸਕਦਾ ਲੋ ਲੈਵਲ, ਅਸੀਂ ਕਿਹੜੀ ਸਮਝ ਸਕਦੇ ਹਾਂ, ਅਸੀਂ ਸਮਝ ਸਕਦੇ ਹਾਂ ਹਾਈ ਲੈਵਲ ਲੈਂਗੁਏਜ। ਹੁਣ ਜਿਹੜੀ ਇਹ ਲੈਂਗੁਏਜ ਹੈ ਹਾਈ ਲੈਵਲ ਤੇ ਲੋ ਲੈਵਲ, ਇੱਕ ਹੈ ਹਾਈ ਲੈਵਲ, ਇੱਕ ਹੈ ਲੋ ਲੈਵਲ, ਜਿਸ 'ਚ ਅਸੀਂ ਪ੍ਰੋਗਰਾਮ ਬਣਾਉਂਦੇ ਹਾਂ ਜਾਂ ਸੌਫਟਵੇਅਰ ਬਣਾਉਂਦੇ ਹਾਂ। ਹਾਈ ਲੈਵਲ ਲੈਂਗੁਏਜ ਦੀ ਐਗਜ਼ਾਮਪਲ ਹੈ C, C++, ਜਾਵਾ, VB, PHP, ਪਾਈਥਨ, ਹਜ਼ਾਰਾਂ ਹੀ ਹੋਰ ਹੈ। ਲੋ ਲੈਵਲ ਹੁੰਦੀ ਹੈ ਮਸ਼ੀਨ ਲੈਂਗੁਏਜ, ਜਿਹੜੀ 0-1 ਦੀ ਹੁੰਦੀ ਹੈ। ਹੁਣ ਅਸੀਂ ਪ੍ਰੋਗਰਾਮ ਬਣਾਵਾਂਗੇ ਹਾਈ ਲੈਵਲ 'ਚ, ਕੰਪਿਊਟਰ ਸਮਝਦਾ ਹੈ ਲੋ ਲੈਵਲ। ਇਹ ਉਹੀ ਚੀਜ਼ ਹੀ ਹੈ, ਇੱਕ ਬੰਦੇ ਨੂੰ ਇੰਗਲਿਸ਼ ਆਉਂਦੀ ਹੈ, ਇੱਕ ਨੂੰ ਪੰਜਾਬੀ ਆਉਂਦੀ ਹੈ। ਕੀ ਦੋਨੇ ਬੰਦੇ ਆਪਸ 'ਚ ਗੱਲ ਕਰ ਸਕਦੇ ਆ? ਬਿਲਕੁਲ ਵੀ ਨਹੀਂ ਕਰ ਸਕਦੇ। ਸਾਨੂੰ ਕੀ ਚਾਹੀਦਾ? ਇੱਕ ਤੀਸਰਾ ਬੰਦਾ ਚਾਹੀਦਾ ਹੈ ਜਿਹੜਾ ਇਹਨਾਂ ਦੀ ਗੱਲ ਨੂੰ ਟਰਾਂਸਫਰ ਕਰ ਸਕੇ, ਜਾਂ ਆਪਾਂ ਕਹਿੰਦੇ ਹਾਂ ਜਿਵੇਂ ਟਰਾਂਸਲੇਸ਼ਨ ਕਰ ਸਕੇ ਇੱਕ ਲੈਂਗੁਏਜ ਨੂੰ ਦੂਜੀ ਲੈਂਗੁਏਜ ਦੇ ਵਿੱਚ, ਤਾਂ ਜੋ ਦੋਨੇ ਜਣੇ ਆਪਸ 'ਚ ਗੱਲ ਕਰ ਸਕਣ। ਇਹੀ ਵੇ ਨਾਲ ਹਾਈ ਲੈਵਲ ਲੈਂਗੁਏਜ ਨੂੰ ਕਨਵਰਟ ਕੀਤਾ ਜਾਂਦਾ ਹੈ ਲੋ ਲੈਵਲ ਲੈਂਗੁਏਜ ਦੇ ਵਿੱਚ, ਵਿਦ ਦੀ ਹੈਲਪ ਆਫ ਕੰਪਾਈਲਰ ਜਾਂ ਇੰਟਰਪ੍ਰੀਏਟਰ। ਇੰਟਰਪ੍ਰੀਏਟਰ ਦਾ ਮਤਲਬ ਕੀ ਹੈ? ਜਿਹੜਾ ਇੱਕ ਲੈਂਗੁਏਜ ਨੂੰ ਦੂਜੀ 'ਚ ਕਨਵਰਟ ਕਰਦਾ ਹੈ। ਕੰਪਾਈਲਰ ਤੇ ਇੰਟਰਪ੍ਰੀਏਟਰ ਯੂਜ਼ ਹੁੰਦੇ ਹੈ ਹਾਈ ਲੈਵਲ ਲੈਂਗੁਏਜ ਨੂੰ ਲੋ ਲੈਵਲ ਲੈਂਗੁਏਜ 'ਚ ਕਨਵਰਟ ਕਰਨ ਦੇ ਲਈ। ਐਵੇਂ ਇੱਕ ਆਪਣੇ ਕੋਲ ਅਸੈਂਬਲਰ ਵੀ ਹੁੰਦਾ ਹੈ, ਅਸੈਂਬਲਰ ਯੂਜ਼ ਹੁੰਦਾ ਹੈ ਅਸੈਂਬਲੀ ਲੈਂਗੁਏਜ ਨੂੰ ਲੋ ਲੈਵਲ ਲੈਂਗੁਏਜ 'ਚ ਕਨਵਰਟ ਕਰਨ ਦੇ ਲਈ। ਠੀਕ ਹੈ ਨਾ? ਆਪਾਂ ਅਸੈਂਬਲਰ ਹਲੇ ਛੋੜਦੇ ਹਾਂ, ਆਪਾਂ ਇਕੱਲਾ ਇੰਨਾ ਕੀ ਸਮਝਦੇ ਹਾਂ ਪਹਿਲਾਂ। ਹਾਈ ਲੈਵਲ ਨੂੰ ਆਪਾਂ ਲੋ ਲੈਵਲ 'ਚ ਕਨਵਰਟ ਕਰਨਾ, ਉਹਦੇ ਲਈ ਸਾਨੂੰ ਕੀ ਚਾਹੀਦਾ? ਜਾਂ ਕੰਪਾਈਲਰ ਜਾਂ ਇੰਟਰਪ੍ਰੀਏਟਰ। ਇਹ ਦੋ ਚੀਜ਼ਾਂ ਹੁੰਦੀਆਂ, ਕੰਪਾਈਲਰ ਵੀ ਹੋ ਸਕਦਾ ਹੈ, ਇੰਟਰਪ੍ਰੀਏਟਰ ਵੀ ਹੋ ਸਕਦਾ ਹੈ, ਜਦੋਂ ਅਸੀਂ ਇੱਕ ਪ੍ਰੋਗਰਾਮ ਨੂੰ ਦੂਸਰੇ 'ਚ ਕਨਵਰਟ ਕਰਨਾ, ਯਾਨੀ ਕਿ ਹਾਈ ਲੈਵਲ ਨੂੰ ਜਦੋਂ ਆਪਾਂ ਲੋ ਲੈਵਲ 'ਚ ਕਨਵਰਟ ਕਰਨਾ। ਹੁਣ ਇਹਨਾਂ 'ਚ ਬੇਸਿਕ ਡਿਫਰੈਂਸ ਕੀ ਹੈ? ਇੱਕ ਹੈ ਕੰਪਾਈਲਰ, ਇੱਕ ਹੈ ਇੰਟਰਪ੍ਰੀਏਟਰ। ਜਿਹੜਾ ਕੰਪਾਈਲਰ ਹੈ ਇਹ ਸਾਰੇ ਪ੍ਰੋਗਰਾਮ ਨੂੰ ਇੱਕ ਵਾਰ 'ਚ ਹੀ ਕਨਵਰਟ ਕਰ ਦਿੰਦਾ ਹੈ। ਇੰਟਰਪ੍ਰੀਏਟਰ ਜਿਹੜਾ ਉਹ ਲਾਈਨ ਬਾਏ ਲਾਈਨ ਕਰਦਾ ਹੈ। ਲਾਈਨ ਬਾਏ ਲਾਈਨ ਮਤਲਬ ਪਹਿਲਾਂ ਇੱਕ ਲਾਈਨ ਕੀਤੀ, ਫਿਰ ਦੂਸਰੀ ਕੀਤੀ, ਫਿਰ ਤੀਸਰੀ ਕੀਤੀ। ਇਸਨੇ ਸਾਰੇ ਪ੍ਰੋਗਰਾਮ ਨੂੰ ਇਕੱਠਾ ਕਰਤਾ। ਕਿੰਨੇ? ਕੰਪਾਈਲਰ ਨੇ। ਬਹੁਤ ਇੰਪੋਰਟੈਂਟ ਕੁਐਸਚਨ ਆਉਂਦਾ, ਡਿਫਰੈਂਸ ਬਿਟਵੀਨ ਕੰਪਾਈਲਰ ਐਂਡ ਇੰਟਰਪ੍ਰੀਏਟਰ। ਹਾਈ ਲੈਵਲ ਲੈਂਗੁਏਜ ਦੀ ਐਗਜ਼ਾਮਪਲਸ ਕੀ ਹੈ? ਇਹ C, C++, ਜਾਵਾ, VB ਵਗੈਰਾ। ਚਲੋ ਆਪਾਂ ਨੈਕਸਟ ਦੇਖਦੇ ਹਾਂ ਥੋੜਾ ਜਿਹਾ। ਜਿਹੜੀ ਆਪਣੀ ਹਾਈ ਲੈਵਲ ਲੈਂਗੁਏਜ ਹੈ C, C++, ਜਾਵਾ, ਹੋਰ ਹੀ ਹਜ਼ਾਰਾਂ ਹੀ ਹੋਰ ਹੈ। ਜਿਹੜੀਆਂ ਇਹ ਲੈਂਗੁਏਜਿਸ ਹੈ ਨਾ, ਜਿਹੜਾ ਪ੍ਰੋਗਰਾਮ ਬਣਦਾ ਹੈ ਇਹਨਾਂ ਦੇ ਵਿੱਚ, ਪ੍ਰੋਗਰਾਮਿੰਗ ਸਟਰਕਚਰ ਹੈ, ਉਹ ਦੋ ਮੇਨ ਤਰ੍ਹਾਂ ਦੇ ਸਟਰਕਚਰ ਹੈ। ਇੱਕ ਪ੍ਰੋਸੀਜਰਲ, ਇੱਕ ਆਬਜੈਕਟ ਓਰੀਐਂਟਡ। ਠੀਕ ਹੈ? ਜੋ ਪ੍ਰੋਗਰਾਮਿੰਗ ਸਟਰਕਚਰ ਹੁੰਦੇ ਆ ਪ੍ਰੋਗਰਾਮਿੰਗ ਲੈਂਗੁਏਜ ਦੇ ਅਕੋਰਡਿੰਗ ਬ੍ਰੌਡਲੀ ਡਿਵਾਈਡ ਕਰਦੇ ਆ, ਹੋਰ ਵੀ ਹੁੰਦੇ ਆ ਵੈਸੇ ਆਪਣੇ, ਜਿਵੇਂ HTML ਹੈ, MySQL ਹੈ, ਬਟ ਆਪਾਂ ਪ੍ਰੋਗਰਾਮਿੰਗ ਦੀ ਗੱਲ ਕਰੀਏ ਉਹ ਦੋ ਮੇਨ ਤਰ੍ਹਾਂ ਦੇ ਹੁੰਦੇ, ਇੱਕ ਪ੍ਰੋਸੀਜਰਲ ਪ੍ਰੋਗਰਾਮਿੰਗ, ਇੱਕ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ। ਪ੍ਰੋਸੀਜਰਲ ਪ੍ਰੋਗਰਾਮਿੰਗ ਦਾ ਮਤਲਬ ਹੈ ਇਸ 'ਚ ਕ੍ਰੀਏਟ ਕੀਤੇ ਜਾਂਦੇ ਆ ਫੰਕਸ਼ਨਸ। ਆਬਜੈਕਟ ਓਰੀਐਂਟਡ ਦਾ ਮਤਲਬ ਹੈ ਇਸ 'ਚ ਕ੍ਰੀਏਟ ਕੀਤੇ ਜਾਂਦੇ ਆ ਕਲਾਸਿਸ। ਠੀਕ ਹੈ? ਥੋੜਾ ਯਾਦ ਰੱਖਣ ਵਾਲੀ ਗੱਲ ਹੈ। ਪ੍ਰੋਸੀਜਰਲ ਪ੍ਰੋਗਰਾਮਿੰਗ 'ਚ ਕੀ ਕ੍ਰੀਏਟ ਹੁੰਦੇ ਆ? ਫੰਕਸ਼ਨ। ਆਬਜੈਕਟ ਓਰੀਐਂਟਡ 'ਚ ਕੀ ਕ੍ਰੀਏਟ ਹੁੰਦੇ ਆ? ਕਲਾਸਿਸ। ਜਿਹੜੀ C ਲੈਂਗੁਏਜ ਹੈ, C is a procedural language. Java is a object oriented language. C++ is partial object oriented, ਮਤਲਬ ਇਸ ਦੇ ਵਿੱਚ C++ ਦੇ ਵਿੱਚ ਬਿਨਾਂ ਕਲਾਸਿਸ ਤੋਂ ਵੀ ਪ੍ਰੋਗਰਾਮ ਬਣ ਸਕਦਾ ਹੈ, ਜਦਕਿ ਜਿਹੜੇ ਆਪਣੀ C++ ਜਿਹੜੀ Java ਹੈ ਉਸ 'ਚ ਬਿਨਾਂ ਕਲਾਸ ਤੋਂ ਪ੍ਰੋਗਰਾਮ ਨਹੀਂ ਕ੍ਰੀਏਟ ਹੋ ਸਕਦਾ। C is a procedural programming, Java is a object oriented programming, or we can say Java is a fully object oriented programming. C++ is partial object oriented. Partial object oriented मतलब ਉਸ 'ਚ object oriented ਦੇ ਫੀਚਰ ਵੀ ਹੈ
ਤੇ ਪ੍ਰੋਸੀਜਰਲ ਦੇ ਫੀਚਰ ਵੀ ਹੈ। ਆਪਣੇ ਸਿਲੇਬਸ 'ਚ ਕੀ ਹੈ? C++। ਦਿਸ ਮੀਨਸ ਸਾਨੂੰ ਪ੍ਰੋਸੀਜਰਲ ਪ੍ਰੋਗਰਾਮਿੰਗ ਵੀ ਸਿੱਖਣੀ ਪੈਣੀ ਥੋੜੀ ਜੀ ਆਬਜੈਕਟ ਓਰੀਐਂਟਡ ਵੀ ਸਿੱਖਣੀ ਪੈਣੀ। ਹੁਣ C++ ਹੈ ਕੀ ਹੈ? ਜੇ ਆਪਾਂ ਇਹਨੂੰ ਡਿਵਾਈਡ ਕਰੀਏ ਇਸ ਤਰੀਕੇ, C++ ਮਤਲਬ ਪ੍ਰੋਸੀਜਰਲ ਪਾਰਟ C ਵਾਲਾ, ++ ਮਤਲਬ ਆਬਜੈਕਟ ਓਰੀਐਂਟਡ ਵਾਲਾ ਪਾਰਟ। ਇਸ ਕਰਕੇ ਇਹਨੂੰ ਕਹਿੰਦੇ ਆ ਪਾਰਸ਼ੀਅਲ ਆਬਜੈਕਟ ਓਰੀਐਂਟਡ, ਮਤਲਬ ਇਸ ਬਿਨਾਂ ਕਲਾਸਿਸ ਤੋਂ ਵੀ ਪ੍ਰੋਗਰਾਮ ਬਣ ਜਾਂਦਾ ਹੈ। ਜਿਵੇਂ ਆਬਜੈਕਟ ਓਰੀਐਂਟਡ 'ਚ ਕੀ ਬਣਨਗੀਆਂ? ਕਲਾਸਿਸ ਬਣਨਗੀਆਂ। ਪ੍ਰੋਸੀਜਰਲ 'ਚ ਕੀ ਬਣਨਗੇ? ਫੰਕਸ਼ਨ ਬਣਨਗੇ। C++ 'ਚ ਦੋਨੇ ਹੀ ਬਣ ਸਕਦੇ ਆ, ਫੰਕਸ਼ਨ ਵੀ ਬਣ ਸਕਦੇ ਆ, ਕਲਾਸਿਸ ਵੀ ਬਣ ਸਕਦੀਆਂ। ਐਕਚੁਅਲੀ ਜਿਹੜੀ ਕਲਾਸ ਹੈ, ਜੇ ਆਪਾਂ ਬ੍ਰੌਡਲੀ ਦੇਖੀਏ, ਕਲਾਸ ਕੀ ਹੈ? ਕੰਬੀਨੇਸ਼ਨ ਆਫ ਫੰਕਸ਼ਨਸ ਪਲੱਸ ਡਾਟਾ। ਇਸ ਨੂੰ ਡਿਟੇਲ ਚ ਬਾਅਦ ਚੋਂ ਸਮਝਾਂਗੇ, ਫਿਲਹਾਲ ਕੱਲਾ ਇੰਨਾ ਕੀ ਸਮਝਣਾ। ਕਲਾਸ ਕੀ ਹੈ? ਕੰਬੀਨੇਸ਼ਨ ਆਫ ਫੰਕਸ਼ਨ ਪਲੱਸ ਡੇਟਾ। ਦਿਸ ਮੀਨਸ ਕਲਾਸ ਅਸੀਂ ਤਾਂ ਹੀ ਕ੍ਰੀਏਟ ਕਰ ਸਕਦੇ ਹਾਂ ਜੇ ਸਾਨੂੰ ਕੀ ਬਣਾਉਣੇ ਆਉਂਦੇ ਹੋਣਗੇ? ਫੰਕਸ਼ਨ। ਠੀਕ ਹੈ, ਅਗਰ ਫੰਕਸ਼ਨ ਬਣਾਉਣੇ ਆਉਂਦੇ ਆ ਤਾਂ ਹੀ ਅਸੀਂ ਕਲਾਸ ਬਣਾਵਾਂਗੇ। ਹੁਣ ਅਗਰ ਫੰਕਸ਼ਨ ਹੀ ਨਹੀਂ ਆਉਂਦੇ ਫਿਰ ਕਲਾਸ ਨਹੀਂ ਬਣ ਸਕਦੀ, ਕਿਉਂਕਿ ਕਲਾਸ ਹੈ ਕਿ ਕੰਬੀਨੇਸ਼ਨ ਆਫ ਫੰਕਸ਼ਨ ਹੈ। ਸੋ ਆਪਾਂ ਨੂੰ ਫੰਕਸ਼ਨ ਬਣਾਉਣੇ ਤਾਂ ਪਹਿਲਾਂ ਸਿੱਖਣੇ ਹੀ ਪੈਣੇ ਆ, ਉਸ ਤੋਂ ਬਾਅਦ ਹੀ ਅਸੀਂ ਕਲਾਸਿਸ ਕ੍ਰੀਏਟ ਕਰਾਂਗੇ। ਜਿਹੜਾ ਬੇਸਿਕ ਸਟਰਕਚਰ ਹੈ ਪ੍ਰੋਗਰਾਮਿੰਗ ਦਾ, ਉਹ ਪ੍ਰੋਸੀਜਰਲ ਵੀ ਹੋ ਸਕਦੀ ਹੈ, ਆਬਜੈਕਟ ਓਰੀਐਂਟਡ ਵੀ ਹੋ ਸਕਦੀ ਹੈ। ਹੁਣ ਆਪਾਂ ਇਸ ਦੇਖੀਏ, ਆਪਣੇ ਸਿਲੇਬਸ 'ਚ ਹੈ ਜੋ ਆਪਾਂ ਅੱਜ ਡਿਸਕਸ ਕਰਨਾ ਹੈ ਜਾਂ ਆਪਾਂ ਆਪਣੀ ਇਸ ਕਲਾਸ 'ਚ ਡਿਸਕਸ ਕਰਨਾ ਹੈ, ਆਪਣਾ ਵਰਕ ਹੈ C++ ਦਾ। ਠੀਕ ਹੈ, ਹੁਣ ਜੋ C++ ਹੈ, ਜਿਵੇਂ ਪਹਿਲਾਂ ਹੀ ਦੱਸਿਆ, ਇਹ ਕੀ ਹੈ? C ਦੀ ਐਕਸਟੈਂਸ਼ਨ ਹੈ। C++ ਦੀ ਕੀ ਹੈ? ਐਕਸਟੈਂਸ਼ਨ ਹੈ। ਜੋ C ਹੈ, C ਲੈਂਗੁਏਜ ਬਣੀ ਸੀ 1972 ਦੇ ਵਿੱਚ। ਕਿਸਨੇ ਬਣਾਈ ਸੀ? ਡੈਨਿਸ ਰਿਚੀ ਨੇ। ਹੁਣ ਜੋ C ਤੋਂ ਪਹਿਲਾਂ ਜਿਹੜੀ C ਲੈਂਗੁਏਜ ਹੈ, C ਤੋਂ ਪਹਿਲਾਂ ਜੋ ਪ੍ਰੋਬਲਮ ਸੀ ਉਹ ਕੀ ਸੀ? ਹਰੇਕ ਕੰਮ ਲਈ ਨਾ, ਅਲੱਗ-ਅਲੱਗ ਤਰ੍ਹਾਂ ਦੇ ਕੰਮ ਲਈ ਸਾਨੂੰ ਅਲੱਗ-ਅਲੱਗ ਲੈਂਗੁਏਜ ਸਿੱਖਣੀ ਪੈਂਦੀ ਸੀ। ਹੁਣ ਡੈਨਿਸ ਰਿਚੀ ਜੋ ਪ੍ਰੋਫੈਸਰ ਸੀ AT&T ਬੈਲ ਲੈਬਸ, AT&T ਬੈਲ ਲੈਬਸ USA। ਹੁਣ AT&T ਬੈਲ ਲੈਬਸ ਦੀ ਆਪਾਂ ਇਹ ਦੇਖ ਸਕਦੇ ਹਾਂ ਵੀ ਕਿੰਨੀ ਵੱਡੀ ਇਹ ਲੈਬ ਹੈ ਜਾਂ ਕਿੰਨੀ ਵਧੀਆ ਚੀਜ਼ ਹੈ ਇਹ, ਜਿਹੜੀ ਮੋਬਾਈਲ ਫੋਨ ਦੀ ਖੋਜ ਹੈ, ਇਨਵੈਂਸ਼ਨ ਹੈ, ਜਾਂ ਉਸ ਤੇ ਜਿਹੜਾ ਵਰਕ ਹੈ, ਉਹ AT&T ਬੈਲ ਲੈਬ ਨੇ ਸ਼ੁਰੂ ਕੀਤਾ ਸੀ ਮੋਟਰੋਲਾ ਕੰਪਨੀ ਦੀ ਹੈਲਪ ਦੇ ਨਾਲ। ਮਤਲਬ ਮੋਟਰੋਲਾ ਤੇ AT&T ਬੈਲ ਲੈਬਸ ਨੇ ਮੋਬਾਈਲ ਬਣਾਏ ਸੀ ਸਟਾਰਟਿੰਗ ਦੇ ਵਿੱਚ, ਜਿਸ ਮੀਨਸ ਇਹ ਬਹੁਤ ਵੱਡੀ ਕੰਪਨੀ ਹੈ। ਉਸ ਦੇ ਵਿੱਚ ਇੱਕ ਪ੍ਰੋਫੈਸਰ ਸੀ ਡੈਨਿਸ ਰਿਚੀ, ਉਹਨੇ ਆਪਣੇ ਸਟੂਡੈਂਟਸ ਨੂੰ ਇੱਕ ਪ੍ਰੋਜੈਕਟ ਦਿੱਤਾ ਹੈ ਵੀ ਕੋਈ ਐਸੀ ਲੈਂਗੁਏਜ ਡਿਵੈਲਪ ਕਰੋ ਜਿਸ ਦੇ ਵਿੱਚ ਸਾਰੀਆਂ ਲੈਂਗੁਏਜਸ ਦੇ ਫੀਚਰ ਹੋਣ। ਬ੍ਰੌਡ ਬੇਸਿਕ 'ਚ ਦੱਸ ਰਿਹਾ ਮੈਂ ਤੁਹਾਨੂੰ, ਡਿਟੇਲ ਨਹੀਂ, ਵੀ ਜਿਸ 'ਚ ਸਾਰੀਆਂ ਲੈਂਗੁਏਜਸ ਦੇ ਫੀਚਰ ਹੋਣ। ਤਾਂ ਉਹਨਾਂ ਦੇ ਸਟੂਡੈਂਟ ਨੇ ਇੱਕ ਲੈਂਗੁਏਜ ਬਣਾਤੀ, ਬੇਸਿਕ ਕੰਬਾਈਨਡ ਪ੍ਰੋਗਰਾਮਿੰਗ ਲੈਂਗੁਏਜ। ਬੇਸਿਕ ਕੰਬਾਈਨ ਪ੍ਰੋਗਰਾਮਿੰਗ ਲੈਂਗੁਏਜ। ਉਹ ਜਿਹੜੀ ਬੇਸਿਕ ਕੰਬਾਈਨ ਪ੍ਰੋਗਰਾਮਿੰਗ ਲੈਂਗੁਏਜ ਹੈ, ਇਸ ਦਾ ਨਾਮ ਬਹੁਤ ਵੱਡਾ ਸੀ, ਇਸ ਕਰਕੇ ਉਹਨੂੰ ਕਹਿਣ ਲੱਗ ਗਏ B ਲੈਂਗੁਏਜ। B ਲੈਂਗੁਏਜ ਦਾ ਨਾਮ ਕੀ ਹੈ? B ਲੈਂਗੁਏਜ। ਡੈਨਿਸ ਰਿਚੀ ਨੂੰ ਇਹ B ਲੈਂਗੁਏਜ ਵਧੀਆ ਲੱਗੀ, ਮਤਲਬ ਉਹਨੂੰ ਵਧੀਆ ਪ੍ਰੋਜੈਕਟ ਪਸੰਦ ਆਇਆ। ਉਸਨੇ ਇਸ ਦੇ ਵਿੱਚ ਕੁਝ ਹੋਰ ਅਮੈਂਡਮੈਂਟਸ ਕਰਤੀਆਂ, ਕੁਝ ਹੋਰ ਚੀਜ਼ਾਂ ਐਡ ਕਰਤੀਆਂ, ਤੇ ਉਸਨੇ ਇਹਦਾ ਨਾਮ ਕੀ ਰੱਖਤਾ ਹੈ? B ਦਾ ਅਗਲਾ ਕਰੈਕਟਰ ਕੀ ਹੈ? C। ਤਾਂ ਉਹਨੇ ਇਹਦਾ ਨਾਮ ਕੀ ਰੱਖਤਾ ਹੈ ਵੀ ਕਿਹੜੀ ਲੈਂਗੁਏਜ ਹੈ? C ਲੈਂਗੁਏਜ ਹੈ। ਦੈਨ C ਦੇ ਵਿੱਚ ਵੈਲਿਊ ਨੂੰ ਇਨਕਰੀਜ਼ ਕਰਨ ਦਾ ਇੱਕ ਆਪਰੇਟਰ ਹੈ ++। ਜੇ ਕਿਸੇ ਦੀ ਵੈਲਿਊ ਇਨਕਰੀਜ਼ ਕਰਨੀ ਹੈ ਨਾ, ਉਹਦੇ ਲਈ ਅਸੀਂ ++ ਯੂਜ਼ ਕਰਦੇ ਹਾਂ। ਇਸ ਦੇ ਲਈ 1979 ਦੇ ਵਿੱਚ ਬਜਾਰਨਸ-ਸਟ੍ਰਾਸ ਇਸਨੇ ਇੱਕ ਲੈਂਗੁਏਜ ਕ੍ਰੀਏਟ ਕੀਤੀ C ਨੂੰ ਐਕਸਟੈਂਸ਼ਨ ਦੇ ਕੇ, ਮਤਲਬ C ਨੂੰ ਹੋਰ ਵਧਾਤਾ, ਤੇ ਉਹਨੇ ਉਹਦਾ ਨਾਮ ਕੀ ਰੱਖਤਾ ਹੈ? C++। ਹੁਣ ਆਪਾਂ ਕੀ ਕਹਿੰਦੇ ਆ, 72 ਦੇ ਵਿੱਚ C ਬਣੀ ਸੀ। ਠੀਕ ਹੈ, ਡੈਨਿਸ ਰਿਚੀ ਨੇ ਬਣਾਈ ਸੀ। ਉਸ ਤੋਂ ਬਾਅਦ 1979 ਦੇ ਵਿੱਚ
ਬਾਜ਼ਾਰ ਨੇ ਸਟ੍ਰਾਸਟਸ ਨੇ ਇਸ ਨੂੰ ਹੋਰ ਐਕਸਟੈਂਡ ਕਰਤਾ ਹੈ ਤੇ ਉਸ ਦਾ ਐਕਸਟੈਂਡ ਕਰਕੇ ਉਹਦਾ ਨਾਮ ਕੀ ਰੱਖਤਾ ਉਹਨੇ C++। ਠੀਕ ਹੈ, ਇਹ C++ ਦੀ ਹਿਸਟਰੀ ਹੈ ਵੀ C++ ਇਸ ਤਰੀਕੇ ਬਣੀ ਸੀ। ਇਹ 'ਚ ਫੀਚਰ ਕੀ ਐਡ ਕੀਤੇ ਉਹਨੇ, ਲਾਈਕ C ਵਾਲਾ ਪਾਰਟ ਸੀ ਪਲੱਸ ਉਸਨੇ ਇਸ ਦੇ ਵਿੱਚ ਕਲਾਸਿਸ ਵਾਲਾ ਪਾਰਟ ਹੋਰ ਪਾਤਾ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਆਬਜੈਕਟ ਓਰੀਐਂਟਡ 'ਚ ਕੀ ਕ੍ਰੀਏਟ ਹੁੰਦਾ, ਕਲਾਸਿਸ ਕ੍ਰੀਏਟ ਹੁੰਦੀਆਂ। C ਦੇ ਵਿੱਚ ਕੀ ਕ੍ਰੀਏਟ ਹੁੰਦੇ, ਮੇਨਲੀ ਫੰਕਸ਼ਨਸ। ਉਹਨੇ ਕੀ ਕੀਤਾ 79 ਦੇ ਵਿੱਚ ਵੀ C ਦੇ ਵਿੱਚ ਥੋੜੀ ਜਿਹੀ ਹੋਰ ਚੀਜ਼ਾਂ ਪਾਤੀਆਂ। ਕਿਹੜੀਆਂ ਚੀਜ਼ਾਂ ਪਾਤੀਆਂ, ਕਲਾਸਿਸ ਦੇ ਕੰਸੈਪਟ ਪਾਤੇ, ਯਾਨੀ ਕਿ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਦੇ ਕੰਸੈਪਟ ਪਾਤੇ ਇਸ ਦੇ ਵਿੱਚ C++ ਦੇ ਵਿੱਚ, ਜਦੋਂ C ਸਾਡੀ C++ ਕ੍ਰੀਏਟ ਕੀਤੀ ਉਸਨੇ। ਦੈਨ ਆਪਾਂ ਇਸ ਦੇ ਲਈ C++ ਜਿਹੜਾ ਹੈ, ਆਪਾਂ ਇਸ ਤੋਂ ਪਹਿਲਾਂ ਕੰਸੈਪਟ ਸਮਝਾਂਗੇ C ਵਾਲੇ। ਠੀਕ ਹੈ, ਉਸ ਤੋਂ ਬਾਅਦ ਆਪਾਂ C++ ਵੱਲ ਚੱਲਾਂਗੇ। ਜੋ C++ ਹੈ ਉਸ 'ਚ C ਤਾਂ ਹੈ ਹੀ ਹੈ, ਮਤਲਬ ਸਾਨੂੰ C ਤਾਂ ਸਿੱਖਣੀ ਹੀ ਪੈਣੀ ਹੈ। ਹੁਣ C ਜੋ ਹੈ ਜਾਂ C++ ਜੋ ਹੈ, ਇਸ ਦੇ ਵਿੱਚ ਬਣੇ ਹੋਏ ਆ ਫੰਕਸ਼ਨਸ, ਇਨਬਿਲਟ ਫੰਕਸ਼ਨਸ ਬਣੇ ਹੋਏ ਆ। ਸਪੋਜ਼ ਮੈਂ ਕਹਿ ਰਿਹਾ 3-4 ਹਜ਼ਾਰ ਫੰਕਸ਼ਨ ਹੈ ਇਸ 'ਚ। ਇੱਕ ਫੰਕਸ਼ਨ ਦਾ ਕੰਮ ਕੀ ਹੈ, ਇੱਕ ਫੰਕਸ਼ਨ ਇੱਕ ਟਾਸਕ ਪਰਫਾਰਮ ਕਰਦਾ ਹੈ। ਲਾਈਕ ਜੇ ਮੈਂ ਕਹਾਂ ਸਕਰੀਨ ਨੂੰ ਕਲੀਅਰ ਕਰਨਾ ਹੈ, ਉਹਦੇ ਲਈ ਇੱਕ ਫੰਕਸ਼ਨ ਹੈ। ਕੋਈ ਚੀਜ਼ ਇਨਪੁਟ ਕਰਨੀ ਹੈ, ਉਹਦੇ ਲਈ ਇੱਕ ਫੰਕਸ਼ਨ ਹੈ। ਕੋਈ ਚੀਜ਼ ਆਊਟਪੁੱਟ ਕਰਨੀ ਹੈ, ਉਹਦੇ ਲਈ ਫੰਕਸ਼ਨ ਬਣਿਆ ਹੋਇਆ। ਠੀਕ ਹੈ ਨਾ, ਕੋਈ ਸਕੁਏਅਰ ਰੂਟ ਫਾਈਂਡ ਕਰਨਾ ਹੈ, ਕੋਈ ਪਾਵਰ ਫਾਈਂਡ ਕਰਨੀ ਹੈ, ਕੋਈ ਲੈਂਥ ਫਾਈਂਡ ਕਰਨੀ ਹੈ ਨਾ, ਸਾਰਿਆਂ ਲਈ ਕੀ ਬਣੇ ਹੋਏ ਆ, ਫੰਕਸ਼ਨ ਬਣੇ ਹੋਏ ਆ। ਇੱਕ ਫੰਕਸ਼ਨ ਕੀ ਕਰ ਸਕਦਾ ਹੈ, ਮੋਸਟਲੀ ਇੱਕ ਕੰਮ ਕਰਦਾ ਹੁੰਦਾ ਹੈ, ਇੱਕ ਸਿੰਪਲ ਟਾਸਕ ਪਰਫਾਰਮ ਕਰਦਾ ਕੋਈ ਇੱਕ ਫੰਕਸ਼ਨ। ਹੁਣ ਸਾਡੇ ਪ੍ਰੋਗਰਾਮ ਦੇ ਵਿੱਚ ਐਨੀ ਨੰਬਰ ਆਫ ਫੰਕਸ਼ਨਸ ਹੋ ਸਕਦੇ ਆ। ਇਸ ਤੋਂ ਪਹਿਲਾਂ ਆਪਾਂ ਇੱਕ ਚੀਜ਼ ਹੋਰ ਡਿਸਕਸ ਕਰੀਏ। C++ ਦੇ ਵਿੱਚ ਆਪਾਂ ਅੰਦਾਜ਼ਾ ਲਗਾ ਲਿਆ ਇਨਬਿਲਟ ਫੰਕਸ਼ਨ ਪਹਿਲਾਂ ਹੀ ਬਣੇ ਹੋਏ ਆ 3-4 ਹਜ਼ਾਰ ਫੰਕਸ਼ਨ। ਉਹ ਜਿਹੜੇ ਫੰਕਸ਼ਨ ਹੈ ਨਾ, ਇਹ ਇੱਕ ਤਾਂ ਮੈਂ ਟਰਮ ਯੂਜ਼ ਕੀਤੀ ਇਨਬਿਲਟ। ਇਨਬਿਲਟ ਦਾ ਮਤਲਬ ਕੀ ਹੈ, ਜਿਹੜੇ ਪ੍ਰੀ ਡਿਫਾਈਨ ਹੋਣ, ਉਹਨੂੰ ਪ੍ਰੀ ਡਿਫਾਈਨ ਵੀ ਕਹਿੰਦੇ ਆ, ਲਾਇਬ੍ਰੇਰੀ ਵੀ ਕਹਿੰਦੇ ਆ। ਤਿੰਨ ਨਾਮ ਹੈ ਉਹਦੇ। ਇਨਬਿਲਟ ਫੰਕਸ਼ਨ ਵੀ ਹੋ ਸਕਦੇ ਆ, ਪ੍ਰੀ ਡਿਫਾਈਨ ਵੀ ਹੋ ਸਕਦੇ, ਲਾਇਬ੍ਰੇਰੀ ਵੀ। ਇੱਕ ਤਾਂ ਫੰਕਸ਼ਨ ਦੀ ਟਾਈਪ ਹੈ ਇਹ, ਦੂਸਰੀ ਟਾਈਪ ਹੈ ਯੂਜ਼ਰ ਡਿਫਾਈਨ। ਯੂਜ਼ਰ ਡਿਫਾਈਨ ਜਿਹੜੇ ਅਸੀਂ ਬਣਾਵਾਂਗੇ, ਮਤਲਬ ਜਿਹੜੇ C ਜਾਂ C++ ਦੇ ਵਿੱਚ ਕੁਛ ਜਿਹੜੇ ਫੰਕਸ਼ਨ ਹੈ ਉਹ ਦੋ ਤਰ੍ਹਾਂ ਦੇ ਹੈ। ਚਾਹੇ ਤੁਸੀਂ ਹੁਣ ਮੈਂ C ਵਰਡ ਯੂਜ਼ ਕਰ ਰਿਹਾ, ਉਹਦਾ ਮਤਲਬ C++ ਵੀ ਹੈ ਵੀ C++ ਦੇ ਵਿੱਚ ਜਿਹੜੇ ਫੰਕਸ਼ਨ ਹੈ ਉਹ ਦੋ ਤਰ੍ਹਾਂ ਦੇ ਹੈ, ਇੱਕ ਇਨਬਿਲਟ, ਇੱਕ ਯੂਜ਼ਰ ਡਿਫਾਈਨ। ਇਨਬਿਲਟ ਦਾ ਮਤਲਬ ਕੀ ਹੈ, ਜਿਹੜੇ ਪਹਿਲਾਂ ਹੀ ਬਣੇ ਹੋਏ ਹੈ, ਜਿਹੜਾ ਪਹਿਲਾਂ ਹੀ ਉਹਦੇ ਵਿੱਚ ਸੇਵ ਕੀਤੇ ਹੋਏ ਹੈ। ਇਸ ਕਰਕੇ ਇਹਨਾਂ ਨੂੰ ਪ੍ਰੀ ਡਿਫਾਈਨ ਵੀ ਕਹਿ ਦਿੰਦੇ ਆ, ਲਾਇਬ੍ਰੇਰੀ ਫੰਕਸ਼ਨ ਵੀ ਕਹਿ ਦਿੰਦੇ ਆ, ਜਿਹੜੇ ਉਹ 'ਚ ਪਹਿਲਾਂ ਹੀ ਬਣੇ ਹੋਏ ਆ। ਯੂਜ਼ਰ ਡਿਫਾਈਨ ਉਹ ਹੋਣਗੇ ਜਿਹੜੇ ਅਸੀਂ ਬਣਾਵਾਂਗੇ, ਜਿਹੜੇ ਅਸੀਂ ਨਵੇਂ ਫੰਕਸ਼ਨ ਬਣਾਵਾਂਗੇ। ਹੁਣ ਫੰਕਸ਼ਨ ਜੋ ਹੈ ਆਪਾਂ ਕੀ ਕਹਿ ਰਹੇ ਹਾਂ, ਫੰਕਸ਼ਨ ਕਿੰਨੀ ਤਰ੍ਹਾਂ ਦੇ ਹੈ, ਦੋ ਤਰ੍ਹਾਂ ਦੇ ਹੈ, ਪ੍ਰੀ ਡਿਫਾਈਨ ਤੇ ਯੂਜ਼ਰ ਡਿਫਾਈਨ। ਯੂਜ਼ਰ ਡਿਫਾਈਨ ਮਤਲਬ ਜੋ ਯੂਜ਼ਰ ਬਣਾਊਗਾ, ਪ੍ਰੀ ਡਿਫਾਈਨ ਜਿਹੜੇ ਉਹ 'ਚ ਪਹਿਲਾਂ ਹੀ ਬਣੇ ਹੋਏ ਆ। ਪ੍ਰੀ ਡਿਫਾਈਨ ਦਾ ਦੂਸਰਾ ਨਾਮ ਕੀ ਹੈ, ਲਾਇਬ੍ਰੇਰੀ ਫੰਕਸ਼ਨ ਜਾਂ ਇਨਬਿਲਟ ਫੰਕਸ਼ਨ। ਹੁਣ ਆਪਾਂ ਇਹ ਅੰਦਾਜ਼ਾ ਲਗਾ ਲਿਆ, ਸਪੋਜ਼ 3-4 ਹਜ਼ਾਰ ਫੰਕਸ਼ਨ ਹੈ C++ ਦੇ ਵਿੱਚ। ਉਹ ਸਾਰੇ ਫੰਕਸ਼ਨ ਇੱਕ ਜਗ੍ਹਾ ਤੇ ਨਹੀਂ ਪਏ, ਉਹ ਸਾਰੇ ਫੰਕਸ਼ਨ ਪਏ ਆ ਅਲੱਗ-ਅਲੱਗ ਫਾਈਲਾਂ ਦੇ ਵਿੱਚ। ਕੁਛ ਇਸ ਜਗ੍ਹਾ ਪਏ ਆ, ਕੁਛ ਇਸ ਜਗ੍ਹਾ, ਇਸ ਤਰੀਕੇ ਅਲੱਗ-ਅਲੱਗ ਫਾਈਲਾਂ 'ਚ ਅਲੱਗ-ਅਲੱਗ ਫੰਕਸ਼ਨ ਪਏ ਆ, ਉਹਨਾਂ ਦੀ ਵਰਕਿੰਗ ਦੇ ਅਕੋਰਡਿੰਗ ਵੀ ਉਹ ਕਿਸ ਤਰ੍ਹਾਂ ਦੇ ਕੰਮ ਕਰਦੇ ਆ। ਜਿਵੇਂ ਆਪਾਂ ਕਹੀਏ ਮੈਥ ਵਾਲੇ ਫੰਕਸ਼ਨ ਇੱਥੇ ਪਏ ਆ, ਸਟ੍ਰਿੰਗ ਵਾਲੇ ਫੰਕਸ਼ਨ ਇੱਥੇ ਪਏ ਆ, ਗ੍ਰਾਫਿਕਸ ਵਾਲੇ ਫੰਕਸ਼ਨ ਇੱਥੇ ਪਏ ਆ, ਕੋਈ ਪੇਂਟਿੰਗ ਕਰਨੀ ਹੈ, ਪੇਂਟ ਵਗੈਰਾ ਕਰਨਾ ਹੈ, ਉਹਦੇ ਫੰਕਸ਼ਨ ਇੱਥੇ ਪਏ ਆ, ਕੋਈ ਇਨਪੁਟ ਵਾਲੇ ਫੰਕਸ਼ਨ ਇੱਥੇ ਪਏ ਆ, ਆਊਟਪੁੱਟ ਵਾਲੇ ਫੰਕਸ਼ਨ ਇੱਥੇ ਪਏ। ਇਸ ਤਰੀਕੇ ਡਿਵਾਈਡ ਕੀਤੇ ਹੋਏ ਆ। ਇਹਨਾਂ ਨੂੰ ਬੋਲਦੇ ਆ ਹੈਡਰ ਫਾਈਲਸ। ਹੈਡਰ ਫਾਈਲਸ ਦੇ ਵਿੱਚ ਕੀ ਹੁੰਦਾ ਆਪਣਾ, ਇਨਬਿਲਟ ਫੰਕਸ਼ਨਸ, ਜਿਹੜੇ ਪ੍ਰੀ ਡਿਫਾਈਨ ਫੰਕਸ਼ਨਸ ਹੈ। ਕੀ ਕਹਿੰਦੇ ਆਪਾਂ ਇਹਨਾਂ ਨੂੰ, ਹੈਡਰ ਫਾਈਲ। ਹੈਡਰ ਫਾਈਲ ਦੇ ਵਿੱਚ ਕੀ ਹੈ, ਪ੍ਰੀ ਡਿਫਾਈਨ ਫੰਕਸ਼ਨ ਹੈ। ਕਿਉਂ, ਇਹਨੂੰ ਆਪਾਂ ਐਵੇਂ ਲਗਾ ਸਕਦੇ ਹਾਂ ਜਿਵੇਂ ਸਾਡੇ ਆਪਾਂ ਕਹੀਏ ਯੂਨੀਵਰਸਿਟੀ ਦੇ ਵਿੱਚ 4000 ਸਟੂਡੈਂਟ ਹੈ, ਸਾਰਿਆਂ ਦੀ ਕਲਾਸ ਇਕੱਠੀ ਥੋੜੀ ਲੱਗਦੀ ਹੈ। ਆਪਾਂ ਡਿਵਾਈਡ ਕੀਤੇ ਹੋਏ ਨਾ ਵੀ ਇਹ BSc ਵਾਲੇ ਆ, B.Tech ਵਾਲੇ ਆ, MA ਵਾਲੇ, BA ਵਾਲੇ ਆ, ਪੰਜਾਬੀ ਵਾਲੇ ਆ, ਫਿਜ਼ਿਕਸ ਵਾਲੇ ਆ, ਕੈਮਿਸਟਰੀ ਵਾਲੇ ਆ। ਉਹੀ ਚੀਜ਼ ਇਹ ਹੈ ਵੀ ਸਾਰੇ ਫੰਕਸ਼ਨ ਇੱਕ ਜਗ੍ਹਾ ਤੇ ਨਹੀਂ ਪਏ, ਇਹਨੂੰ ਅਸੀਂ ਡਿਵਾਈਡ ਕੀਤਾ ਹੋਇਆ
ਅਲੱਗ-ਅਲੱਗ ਫੰਕਸ਼ਨ ਦੇ ਵਿੱਚ ਰੱਖਿਆ ਹੋਇਆ, ਅਲੱਗ-ਅਲੱਗ ਫਾਈਲਸ ਦੇ ਵਿੱਚ ਰੱਖਿਆ ਹੋਇਆ, ਉਹਨਾਂ ਫਾਈਲਾਂ ਨੂੰ ਆਪਾਂ ਕੀ ਬੋਲਦੇ ਹਾਂ? ਹੈਡਰ ਫਾਈਲ। ਅਸੀਂ ਜਿਹੜਾ ਵੀ ਫੰਕਸ਼ਨ ਵਰਤਣਾ, ਜਿਹੜਾ ਵੀ ਫੰਕਸ਼ਨ ਅਸੀਂ ਯੂਜ਼ ਕਰਨਾ ਹੈ, ਸਾਨੂੰ ਦੱਸਣਾ ਪੈਣਾ ਕੰਪਿਊਟਰ ਨੂੰ ਉਹ ਪਹਿਲਾਂ ਕਿਹੜੀ ਹੈਡਰ ਫਾਈਲ 'ਚ ਹੈ। ਜਿਵੇਂ ਅਸੀਂ ਸਟੂਡੈਂਟ ਦੱਸਣਾ ਵੀ ਰਾਜੀਵ ਨੂੰ ਬੁਲਾ ਕੇ ਲੈ ਕੇ ਆਓ, ਪੰਜਾਬੀ ਯੂਨੀਵਰਸਿਟੀ 'ਚੋਂ ਰਾਜੀਵ ਨੂੰ ਬੁਲਾ ਲਿਆਓ। ਕਿੱਥੋਂ ਲੱਭੂਗਾ ਰਾਜੀਵ ਕੋਈ ਬੰਦਾ? ਸਾਨੂੰ ਦੱਸਣਾ ਪਊਗਾ ਨਾ ਵੀ ਫਿਜ਼ਿਕਸ ਡਿਪਾਰਟਮੈਂਟ ਦੇ ਵਿੱਚੋਂ ਪਹਿਲੇ ਸਮੈਸਟਰ 'ਚੋਂ ਬੁਲਾ ਲਿਆਓ, CSM 'ਚੋਂ ਦੂਜੇ ਸਮੈਸਟਰ 'ਚੋਂ ਬੁਲਾ ਲਿਆਓ। ਇਹ ਉਹੀ ਚੀਜ਼ ਹੀ ਹੈ ਵੀ ਹੈਡਰ ਫਾਈਲ ਸਾਨੂੰ ਦੱਸਣੀ ਪੈਂਦੀ ਹੈ ਵੀ ਕਿਹੜਾ ਫੰਕਸ਼ਨ ਕਿਹੜੀ ਹੈਡਰ ਫਾਈਲ ਦੇ ਵਿੱਚ ਹੈ। C++ ਦੇ ਵਿੱਚ ਜਿਹੜੀ ਅਸੀਂ ਸਟਾਰਟਿੰਗ ਦੇ ਵਿੱਚ ਜ਼ਿਆਦਾਤਰ ਫਾਈਲ ਯੂਜ਼ ਕਰਾਂਗੇ ਉਹ ਹੈਗੀ iostream.h। ਇਨਪੁਟ ਆਊਟਪੁੱਟ stream.h ਹੈਡਰ ਫਾਈਲ, ਇਨਪੁਟ ਆਊਟਪੁੱਟ stream.h। ਹੁਣ ਇਹ ਉਹ ਹੈਡਰ ਫਾਈਲ ਹੈ ਜਿਸ 'ਚ ਕਿਹੜੇ ਫੰਕਸ਼ਨ ਪਏ ਆ? ਇਨਪੁਟ ਵਾਲੇ ਤੇ ਆਊਟਪੁੱਟ ਵਾਲੇ ਜਿਹੜੇ ਅਸੀਂ ਯੂਜ਼ ਕਰਨੇ ਆ। C ਦੇ ਵਿੱਚ ਜਿਹੜੀ ਹੁੰਦੀ ਹੈ ਉਹ ਕਿਹੜੀ ਹੁੰਦੀ ਹੈ? stdio.h, ਸਟੈਂਡਰਡ ਇਨਪੁਟ ਆਊਟਪੁੱਟ .h। C++ ਕਿਹੜੀ ਹੁੰਦੀ ਹੈ? iostream.h। ਠੀਕ ਹੈ, ਜਿਹੜੀ ਬੇਸਿਕ ਹੈ। ਦੈਨ ਕੋਈ ਪ੍ਰੋਗਰਾਮ ਬਣਾਉਣਾ ਹੈ ਆਪਾਂ ਪਹਿਲਾਂ। ਇੱਕ ਪ੍ਰੋਗਰਾਮ ਦੇ ਦੋ ਮੇਨ ਪਾਰਟ ਹੁੰਦੇ ਆ, ਇੱਕ ਉਸਦਾ ਹੁੰਦਾ ਲੌਜਿਕ, ਇੱਕ ਹੁੰਦਾ ਉਸਦਾ ਸਿੰਟੈਕਸ। ਕੋਈ ਵੀ ਪ੍ਰੋਗਰਾਮ ਹੈ ਉਹਦੇ ਦੋ ਮੇਨ ਪਾਰਟ ਹੋਣਗੇ, ਇੱਕ ਲੌਜਿਕ, ਇੱਕ ਸਿੰਟੈਕਸ। ਲੌਜਿਕ ਦਾ ਮਤਲਬ ਹੁੰਦਾ ਵੇ, ਕਿਹੜਾ ਵੇ ਯੂਜ਼ ਕਰਨਾ ਹੈ, ਕਿਹੜਾ ਫਾਰਮੂਲਾ ਯੂਜ਼ ਕਰਨਾ ਹੈ, ਜਿਹੜਾ ਕਿਹੜਾ ਮੈਥਡ ਯੂਜ਼ ਕਰਨਾ ਹੈ, ਉਹ ਕੀ ਹੈ? ਉਹਦਾ ਲੌਜਿਕ ਹੈ। ਸਿੰਟੈਕਸ ਦਾ ਹੁੰਦਾ ਮਤਲਬ ਰੂਲਸ ਐਂਡ ਰੈਗੂਲੇਸ਼ਨ, ਕਿਹੜੇ ਰੂਲਸ ਰੈਗੂਲੇਸ਼ਨ ਨਾਲ ਆਪਾਂ ਉਹ ਚੀਜ਼ ਨੂੰ ਲਿਖਣਾ ਹੈ। ਹੁਣ ਕੋਈ ਵੀ ਲੈਂਗੁਏਜ ਹੈ, C++, ਜਾਵਾ, PHP, ਜਿਹੜਾ ਲੌਜਿਕ ਹੈ ਉਹ ਹਮੇਸ਼ਾ ਸੇਮ ਰਹਿੰਦਾ ਹੈ। ਕੇਵਲ ਕੀ ਚੀਜ਼ ਚੇਂਜ ਹੋਊਗੀ ਸਾਡੀ? ਕੇਵਲ ਸਿੰਟੈਕਸ ਚੇਂਜ ਹੋਊਗਾ। ਤੇ ਸਮਝਣ ਦੇ ਲਈ ਵੀ ਲੌਜਿਕ ਸਮਝਣਾ ਮੁਸ਼ਕਿਲ ਹੈ ਜਾਂ ਔਖਾ ਹੁੰਦਾ ਹੈ, ਸਿੰਟੈਕਸ ਸਮਝਣਾ ਕੋਈ ਮੁਸ਼ਕਿਲ ਨਹੀਂ ਹੈ। ਇਹ ਤਾਂ ਸਾਨੂੰ ਇਕੱਲਾ ਯਾਦ ਰੱਖਣਾ ਪੈਂਦਾ ਹੈ, ਸਾਨੂੰ ਮੈਮਰੀ 'ਚ ਰੱਖਣਾ ਪੈਂਦਾ ਵੀ ਸਿੰਟੈਕਸ ਕੀ ਹੈ। ਠੀਕ ਹੈ, ਉਹਦਾ ਲੌਜਿਕ ਔਖਾ ਹੈ, ਉਹਦਾ ਫਾਰਮੂਲਾ ਔਖਾ ਹੋ ਸਕਦਾ ਹੈ, ਉਹਨੂੰ ਲਿਖਣ ਦਾ ਤਰੀਕਾ ਔਖਾ ਨਹੀਂ ਹੁੰਦਾ। ਠੀਕ ਹੈ, ਮੈਥਮੈਟਿਕਸ ਦੀ ਤਰ੍ਹਾਂ ਸਾਨੂੰ ਕੋਈ ਫਾਰਮੂਲਾ ਆ ਗਿਆ, ਡਿਸਕ੍ਰਿਮੀਨੈਂਟ ਦਾ ਫਾਰਮੂਲਾ ਆ ਗਿਆ, ਡਿਸਕ੍ਰਿਮੀਨੈਂਟ b² - 4ac। ਇਹ ਫਾਰਮੂਲਾ ਹੈ, ਉਹਦਾ ਲੌਜਿਕ ਹੈ। ਠੀਕ ਹੈ ਨਾ, ਜਿਹੜਾ ਉਹਦਾ ਸਾਨੂੰ ਲੌਜਿਕ ਸਮਝਣਾ ਜਿਹੜਾ ਆਪਾਂ ਕਹਿੰਦੇ ਜ਼ਿਆਦਾ ਜ਼ਰੂਰੀ ਹੈ ਵੀ ਕਿਹੜੀ ਚੀਜ਼ ਕਿਵੇਂ ਲਿਖਣੀ ਹੈ। ਇਹ ਚਾਹੇ ਜਿਹੜੀ ਮਰਜ਼ੀ ਲੈਂਗੁਏਜ ਆ, ਹੁਣ C++ ਹੈ, ਜਾਵਾ ਆ, ਪਾਇਥਨ ਹੈ, PHP ਹੈ, ਉਹਦੇ ਡਿਸਕ੍ਰਿਮੀਨੈਂਟ ਐਵੇਂ ਹੀ ਨਿਕਲੂਗਾ। ਦਿਸ ਮੀਨਸ ਲੌਜਿਕ ਕਦੀ ਨਹੀਂ ਚੇਂਜ ਹੁੰਦਾ, ਇਕੱਲਾ ਚੇਂਜ ਕੀ ਹੁੰਦਾ? ਉਹਦਾ ਸਿੰਟੈਕਸ ਚੇਂਜ ਹੁੰਦਾ ਹੈ। ਅਗਰ ਸਾਨੂੰ ਇੱਕ ਲੈਂਗੁਏਜ ਚੰਗੀ ਤਰ੍ਹਾਂ ਆ ਗਈ ਹਜ਼ਾਰਾਂ ਲੈਂਗੁਏਜਸ ਦੇ ਵਿੱਚੋਂ, ਯਾਨੀ ਕਿ ਸਾਨੂੰ ਉਹਦਾ ਕਿਹੜਾ ਪਾਰਟ ਆ ਗਿਆ, ਲੌਜਿਕ ਪਾਰਟ ਸਮਝ ਆ ਗਿਆ, ਦਿਸ ਮੀਨਸ 80% ਸਾਨੂੰ ਸਾਰੀਆਂ ਲੈਂਗੁਏਜਸ ਆ ਗਈਆਂ, ਕਿਉਂਕਿ ਜਿਹੜਾ ਸਿੰਟੈਕਸ ਹੈ ਉਹ ਕੇਵਲ ਮੇਰੇ ਖਿਆਲ ਨਾਲ ਇਕੱਲਾ 20% ਹੀ ਹੈ। ਬਾਕੀ ਜਿਹੜਾ ਲੌਜਿਕ ਹੈ ਉਹ ਸਾਰਾ ਕਿਸ 'ਚ ਹੈ? ਜਿਹੜਾ ਬਾਕੀ ਜਿਹੜੀ ਮਿਹਨਤ ਹੈ ਸਾਰੀ ਲੌਜਿਕਸ ਦੇ ਵਿੱਚ ਹੈ, ਉਹਦੇ ਮੈਥਡਸ ਦੇ ਵਿੱਚ ਹੈ। ਜਿਹੜੇ ਇਹ 20% ਹੈ, ਇਹ ਉਹ ਥਿਊਰੀ ਹੈ ਜਿਹੜੀ ਸਾਨੂੰ ਥੋੜ੍ਹੀ ਯਾਦ ਰੱਖਣੀ ਪੈਂਦੀ ਹੈ, ਮੈਮਰੀ ਕਰਨੀ ਪੈਂਦੀ ਹੈ। ਠੀਕ ਹੈ ਨਾ, ਇਹ ਤਾਂ ਸਾਡੇ ਦਿਮਾਗ ਦੇ ਵਿੱਚ ਹੀ ਹੈ। ਤੇ ਲੌਜਿਕ ਜਿਨ੍ਹਾਂ ਦਾ ਜਿਹੜਾ ਮੇਰਾ ਮੰਨਣਾ ਹੈ, ਜਿਨ੍ਹਾਂ ਦਾ 10th ਤੱਕ ਮੈਥਮੈਟਿਕਸ ਠੀਕ ਹੈ, ਦਿਸ ਮੀਨਸ ਉਹਨੂੰ ਲੌਜਿਕ ਵਧੀਆ ਬਣਾਉਣੇ ਆ ਜਾਂਦੇ ਆ। ਕਲੀਅਰ ਹੈ? ਹੁਣ ਪ੍ਰੋਗਰਾਮਿੰਗ ਤੋਂ ਪਹਿਲਾਂ, ਇਹਨਾਂ ਦੋਨਾਂ ਨੂੰ ਕਲੱਬ ਕਰਨ ਤੋਂ ਪਹਿਲਾਂ, ਲੌਜਿਕ ਪਲੱਸ ਸਿੰਟੈਕਸ ਨੂੰ ਕਲੱਬ ਕਰਨ ਤੋਂ ਪਹਿਲਾਂ ਆਪਾਂ ਪਹਿਲਾਂ ਲੌਜਿਕ ਲਿਖਣਾ ਹੀ ਸਿੱਖਦੇ ਹਾਂ ਵੀ ਲੌਜਿਕ ਕਿਵੇਂ ਲਿਖਣਾ। ਉਹਦੇ ਲਈ ਆਪਾਂ ਯੂਜ਼ ਕਰਦੇ ਹਾਂ ਐਲਗੋਰਿਥਮ। ਤੁਸੀਂ ਸ਼ਾਇਦ ਪੜ੍ਹਿਆ ਵੀ ਹੋਈ ਹੈ ਟਰਮ ਐਲਗੋਰਿਥਮ। ਐਲਗੋਰਿਥਮ ਦਾ ਮਤਲਬ ਹੈ ਸਟੈਪ ਬਾਏ ਸਟੈਪ ਲਿਖਣਾ ਹੈ, ਕਿਸੇ ਪ੍ਰੋਬਲਮ ਨੂੰ ਸਟੈਪ ਬਾਏ ਸਟੈਪ ਸੋਲਵ ਕਰਨਾ ਹੈ। ਜਿਵੇਂ ਆਪਾਂ ਸਿੰਪਲ ਪ੍ਰੋਗਰਾਮ ਬਣਾਉਂਦੇ ਆ, ਐਡੀਸ਼ਨ ਆਫ 2 ਨੰਬਰ। ਹੁਣ ਜਿਹੜਾ ਐਲਗੋਰਿਥਮ ਲਿਖਣ ਦਾ ਕੋਈ ਪ੍ਰੋਪਰ ਸਟੈਪ ਨਹੀਂ ਹੈ, ਕੋਈ ਫਿਕਸ ਨਹੀਂ ਹੈ, ਕੋਈ ਪ੍ਰੋਪਰ ਰੂਲਸ ਰੈਗੂਲੇਸ਼ਨ ਨਹੀਂ ਹੈ ਵੀ ਇਸ ਤਰੀਕੇ ਹੀ ਐਲਗੋਰਿਥਮ ਲਿਖਣਾ ਹੈ। ਪਰ ਅਗਰ ਅਸੀਂ ਐਲਗੋਰਿਥਮ ਥੋੜਾ ਜਿਹੇ ਤਰੀਕੇ ਨਾਲ ਲਿਖਾਂਗੇ, ਕੁਝ ਥੋੜੇ ਜਿਹੇ ਵਧੀਆ ਵੇ ਨਾਲ ਲਿਖਾਂਗੇ, ਤਾਂ ਸਾਨੂੰ ਪ੍ਰੋਗਰਾਮ ਬਣਾਉਣਾ ਸੌਖਾ ਹੋ ਜਾਂਦਾ।
ਜਿਹੜੇ ਐਲਗੋਰਿਥਮ ਦੇ 3-4 ਮੇਨ ਪੁਆਇੰਟ ਹੈ वो इस तरीके है। पहला है डिक्लेयर, फिर है इनपुट, फिर है फॉर्मूला, फिर है आउटपुट, फिर हैगा एग्जिट ਜਾਂ स्टॉप। स्टार्टिंग ਦੇ ਵਿੱਚ ਤੁਸੀਂ स्टार्ट भी लिख सकते हैं। पहला स्टेप की है स्टार्ट, दूसरा डिक्लेयर, तीसरा इनपुट, चौथा फॉर्मूला, फिफ्थ आउटपुट, सिक्स्थ एग्जिट। ਇਹ ਇੱਕ ਬੇਸਿਕ ਸਟੈਪ ਹੈ ਬੇਸਿਕ ਐਲਗੋਰਿਥਮ ਦੇ, ਜਿਹੜਾ ਸਭ ਤੋਂ ਸਿੰਪਲ ਐਲਗੋਰਿਥਮ ਹੁੰਦੇ ਆ, ਛੋਟੇ ਐਲਗੋਰਿਥਮ ਹੁੰਦੇ ਆ, ਠੀਕ ਹੈ ਨਾ। ਜਿਵੇਂ ਆਪਾਂ ਐਗਜ਼ਾਮਪਲ ਲੈ ਰਹੇ ਹਾਂ ਐਡੀਸ਼ਨ ਆਫ 2 ਨੰਬਰ। ਸਭ ਤੋਂ ਪਹਿਲਾ ਸਟੈਪ ਕੀ ਹੈ? ਸਟਾਰਟ। ਫਸਟ ਪੁਆਇੰਟ ਕੀ ਹੈ? ਸਟਾਰਟ। ਸੈਕਿੰਡ ਜਿਹੜਾ ਫਸਟ ਪੁਆਇੰਟ ਹੈ ਉਹ ਕੀ ਹੈ? ਸਟਾਰਟ। ਕੋਈ ਐਡਮਿਟ ਹੋ ਰਿਹਾ ਉਹਨੂੰ ਕਰ ਦਈਏ ਪਹਿਲਾਂ। ਐਲਗੋਰਿਥਮ ਦਾ ਫਸਟ ਸਟੈਪ ਕੀ ਹੈ? ਸਟਾਰਟ। ਸੈਕਿੰਡ ਕੀ ਲਿਖਿਆ ਮੈਂ ਇੱਥੇ? ਡਿਕਲੇਅਰ। ਇੱਥੇ ਲਿਖ ਦੇਣਾ ਡਿਕਲੇਅਰ। ਹੁਣ ਇਹ ਧਿਆਨ ਨਾਲ ਚੱਲਣਾ ਤੁਸੀਂ। ਕੁਐਸਚਨ ਕੀ ਹੈ? ਐਡੀਸ਼ਨ ਆਫ 2 ਨੰਬਰਸ। ਇਹਦਾ ਮਤਲਬ ਮੈਨੂੰ 2 ਨੰਬਰ ਪਤਾ ਹੋਣੇ ਚਾਹੀਦੇ ਆ, ਤਾਂ ਹੀ ਮੈਂ ਉਹਨੂੰ ਐਡ ਕਰੂੰਗਾ ਨਾ। ਇਹਦਾ ਮਤਲਬ ਕੀ ਹੋਊਗਾ? ਇਨਪੁਟ ਨੰਬਰ 1, ਇਨਪੁਟ ਨੰਬਰ 2 ਨੰਬਰ ਇਨਪੁਟ ਕੀਤੇ। ਪਹਿਲਾ ਕੀ ਹੋ ਗਿਆ? ਸਟਾਰਟ। दूसरा की हो गया डिक्लेयर, ये बाद चो देखते हैं डिक्लेयर। थर्ड किया इनपुट, इनपुट हो गए। एक स्टैप एक तो ज़्यादा बार आ सकता है। फॉर्मूला किया हुण सम की दे इक्वल होगा नंबर 1 प्लस नंबर 2 दे, ये साडा लग गया फॉर्मूला। आउटपुट की करना है असी, यानी कि प्रिंट की करना है? प्रिंट करना है असी सम, जिस मीनस ये आउटपुट वाला काम हो गया। लास्ट दे विच असी की लिख देना स्टॉप जां एग्जिट। ਇਹ ਸਾਡਾ ਐਲਗੋਰਿਥਮ ਹੈ ਕਿਸ ਚੀਜ਼ ਦਾ? ਐਡੀਸ਼ਨ ਆਫ 2 ਨੰਬਰ ਦਾ। 2 ਨੰਬਰਸ ਨੂੰ ਆਪਾਂ ਐਡ ਕੀਤਾ, ਉਹਦਾ ਸਿੰਪਲ ਸਟੈਪ ਹੈ। ਪਹਿਲਾ ਸਟਾਰਟ, ਫਿਰ ਡਿਕਲੇਅਰ, ਫਿਰ ਇਨਪੁਟ ਨੰਬਰ 1 ਨੰਬਰ 2, ਸਮ ਕੀਤਾ, ਪ੍ਰਿੰਟ ਕੀਤਾ, ਐਗਜ਼ਿਟ ਕੀਤਾ। ਹੁਣ ਡਿਕਲੇਅਰ ਦੇ ਵਿੱਚ ਡਿਕਲੇਅਰ ਚਾਹੁੰਦਾ ਅਸੀਂ ਕਿੰਨੇ ਵੇਰੀਏਬਲ ਯੂਜ਼ ਕੀਤੇ ਆ, ਕਿੰਨੇ ਸਿੰਬਲ ਯੂਜ਼ ਕੀਤੇ। ਅਸੀਂ 3 ਯੂਜ਼ ਕੀਤੇ, ਇੱਕ n1, ਇੱਕ n2, ਇੱਕ ਸਮ। ਇਹ 3 ਵੇਰੀਏਬਲ ਯੂਜ਼ ਕੀਤੇ ਹੈ, n1, n2 ਤੇ ਸਮ। ਇਸ ਕਰਕੇ ਡਿਕਲੇਅਰ ਦੇ ਵਿੱਚੋਂ 3 ਲਿਖ ਦਈਦੇ। ਇਹ ਇੱਕ ਬੇਸਿਕ ਸਟਰਕਚਰ ਹੈ ਇੱਕ ਐਲਗੋਰਿਥਮ। ਲਾਈਕ ਮੈਂ ਕਹਾਂ ਏਰੀਆ ਆਫ ਰੈਕਟੈਂਗਲ, ਇਹਦਾ ਐਲਗੋਰਿਥਮ ਲਿਖੋ। ਅਸੀਂ ਕੀ ਲਿਖਾਂਗੇ? ਏਰੀਆ ਆਫ ਰੈਕਟੈਂਗਲ, ਸਟਾਰਟ, डिक्लेयर। डिक्लेयर च क्या होगा? लेंथ, ब्रेड्थ, एरिया। इनपुट की करांगे? एक मैं इनपुट करूँगा लेंथ, एक इनपुट की करांगे आपां ब्रेड्थ। फॉर्मूला की है? एरिया किस दे इक्वल है? लेंथ इंटू ब्रेड्थ। प्रिंट मैं की करूँगा? एरिया ते लास्ट दे विच आपां ही कर देंगे स्टॉप ते जां एग्जिट। ਜਿਹੜਾ ਇੱਕ ਬੇਸਿਕ ਸਟਰਕਚਰ ਹੈ ਇੱਕ ਐਲਗੋਰਿਥਮ ਦਾ, ਜੋ ਆਪਾਂ ਸਭ ਤੋਂ ਪਹਿਲਾਂ ਸਿੱਖਣਾ, ਇਹ ਪਾਰਟ ਸਿੱਖਣਾ ਹੈ ਪ੍ਰੋਗਰਾਮਿੰਗ ਦੇ ਵਿੱਚ। ਹੁਣ ਇਸ ਦੇ ਲਈ ਮੈਂ ਤੁਹਾਨੂੰ 1-2 ਐਲਗੋਰਿਥਮ ਲਿਖ ਰਿਹਾ ਇੱਥੇ, ਤੁਸੀਂ ਉਹੀ ਟਰਾਈ ਕਰਨੇ ਆ ਹੁਣੀ। ਚੈਟ ਦੇ ਵਿੱਚ ਜਾਂ ਕਮੈਂਟ ਦੇ ਵਿੱਚ ਇਹ ਮੈਨੂੰ ਇਹਦਾ ਆਨਸਰ ਦਈਓ। ਡਿਸਕ੍ਰਿਮੀਨੈਂਟ ਫਾਈਂਡ ਕਰਨਾ ਹੈ, b² - 4ac ਪਤਾ ਹੀ ਹੈ ਤੁਹਾਨੂੰ। ਦੂਸਰਾ ਵੋਲਿਊਮ ਆਫ ए बॉक्स, ये फाइंड करने हैं, वॉल्यूम ऑफ ए बॉक्स। थर्ड एल्गोरिथम लिखने हैं इन्हां दे। डिस्क्रिमिनेंट हो गया वॉल्यूम ऑफ ए बॉक्स, एरिया ऑफ राइट एंगल ट्रायंगल, एरिया ऑफ राइट एंगल ट्रायंगल। इन्हां तिन्नां दे एल्गो ट्राई करके हुणी चैट दे विच जां कमेंट दे विच